ਭਰਾਵਾ ਜਾ ਵੇ ਹੁਣ ਬਕਾਇਆ ਪੈਸੇ ਵੀ ਫੜ ਕੇ ਲਿਆ ਪਾਣੀ ਦੀ ਬੋਤਲ ਨਾਲ ਲੈ ਜਾ ਪੀ ਜਾ ਸਮਾਨ ਵੇਖ ਦੀ ਉਹ 50 ਤੋਲੇ ਲੈ ਉਹਨੂੰ ਲੈ ਉਹ ਜੇ ਚੀਜ਼ ਲੈ ਜਾਏਗਾ ਫਿਰ ਲੈ ਅੱਛਾ ਕੇਬਲ ਪਾ ਕੇ ਦਵਾ ਦਾ ਫਿੱਟ ਕਰਕੇ ਲਵੋ ਭਾਣ ਟਾਈਮਿੰਗ ਚੈਨ ਗੋਟਾ ਦਾ ਕਿੰਨਾ ਖਰਚਾ ਹੈ ਟਾਈਮਿੰਗ ਚੈਨ ਗੋਟਾ 5 ਜੋੜ 3 ਕਿਸਮ ਦੀਆਂ ਹੈਗੀਆਂ ਕਿਹੜੀਆਂ ਪਵਾਉਣੀਆਂ ਜਿਹੜੀ ਚੰਗੀ ਹੈ ਟਾਈਮਿੰਗ ਚੈਨ ਗੋਟਾ ਉਹਨਾਂ ਦਾ ਤਕਰੀਬਨ ਖਰਚਾ ਆਉਂਦਾ 7.5 ਰੁਪਏ ਚੀਜ਼ ਥੱਲੇ ਪਾ ਕੇ ਮਜ਼ਦੂਰੀ ਪਾ ਕੇ ਟਿਊਰਿੰਗ ਦੇ ਨਾਲ ਕਿੰਨਾ ਖਰਚਾ ਹੈ ਟਿਊਰਿੰਗ 650 ਦਾ ਮੋਬਲ ਹੈ 200 ਰੁਪਏ ਦਾ ਫਿਲਟਰ ਹੈ ਤੇ ਨਾਲ ਟੋਟਲ ਚਾਲੀ ਸਾਰਾ ਕਰਕੇ ਬਾਕੀ ਸਮਾਨ ਦੇ ਪੈਸੇ ਨੇ 650 ਦਾ ਹੋਣਾ 200 ਸਾਢੇ 800 ਤੇ 500 ਰੁਪਏ ਦੀਆਂ ਤਿੰਨ ਚਾਰ ਲੋਕਾਂ ਜਿਹੜੀਆਂ ਚੱਲੀਆਂ 250 ਰੁਪਏ ਦਾ ਸੀਲ ਚੱਲਿਆ ਟੋਟਲ ਖਰਚਾ ਵੀਡੀਓ ਆਉਂਦੀ ਤੀ ਹਾਂ ਵਗੈਰਾ ਸਾਫ ਕਰਕੇ ਉਹ ਵੀ ਪਾਣੀ ਟੋਟਲ 500 ਮੋਬਲ ਫਿਲਟਰ ਸੀਲ ਚੱਲੇ ਕੈਮੀਕਲ ਬੋਟਾਂ ਇਹ ਸਾਰਾ ਕੁਝ